ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਅੱਜ ਸਵਾਗਤ ਹੈ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਅਤੇ ਅੱਜ ਤੁਹਾਨੂੰ ਆਪਾਂ ਦਿਖਾਉਣ ਲੱਗੇ ਹਾਂ ਯੂਰਪ ਦਾ ਸਭ ਤੋਂ ਵੱਡਾ ਪੁਲ ਅਤੇ ਭਾਅ ਜੀ ਦੱਸਿਓ ਕਿੱਧਰੋਂ ਪੁਲ ਕਿੱਧਰੋਂ ਕਿੱਧਰ ਨੂੰ ਜੋੜਦਾ ਇਹ ਲਿਸਬਨ ਤੋਂ ਜਿਹੜੇ ਪੁਰਤਗਾਲ ਦੀ ਰਾਜਧਾਨੀ ਲਿਸਬਨ ਹੈ ਅਤੇ ਉੱਤੋਂ ਇਹ ਬ੍ਰਿਜ ਜੋੜਦਾ ਹੈਗਾ ਆ ਮੰਤੀਜੋ ਨੂੰ ਠੀਕ ਹੈ ਵਾਇਆ ਸਟੂਵਰ ਜ਼ਿਲ੍ਹਾ ਜਾਂਦਾ ਆ ਠੀਕ ਹੈ ਅਤੇ ਇਹ ਪੁਲ ਦਾ ਨਾਂ ਹੈਗਾ ਵਾਸਕੋ ਡੀ ਗਾਮਾ ਠੀਕ ਹੈ ਜੀ ਜਿਹੜਾ ਵਾਸਕੋ ਡੀ ਗਾਮਾ ਸੀ ਸਭ ਤੋਂ ਪਹਿਲਾ ਰਾਜਾ ਹੋਇਆ ਪੁਰਤਗਾਲ ਦਾ ਅੱਛਾ ਪੁਰਤਗਾਲ ਦਾ ਤੇ ਉਹਦੇ ਨਾਂ ਦੇ ਉੱਤੇ ਇਹ ਪੁਲ ਮਸ਼ਹੂਰ ਹੈ ਠੀਕ ਹੈ ਤੇ ਕਿੰਨੇ ਕਿਲੋਮੀਟਰ ਹੈ ਭਾਜੀ ਇਹ 17 ਕਿਲੋਮੀਟਰ ਇਹਦੀ ਲੈਂਥ ਹੈ ਪੂਰੀ ਅੱਛਾ 17 ਕਿਲੋਮੀਟਰ ਦੇ ਜਾਨੀ ਕਿ ਪੂਰਾ ਬ੍ਰਿਜ ਹੈ ਇਹਦਾ ਸਾਰਾ ਯੂਰਪ ਤੋਂ ਪੂਰੇ ਯੂਰਪ 'ਚ ਪਹਿਲੇ ਨੰਬਰ 'ਤੇ ਵੱਡਾ ਬ੍ਰਿਜ ਹੈ ਠੀਕ ਹੈ ਜੀ ਠੀਕ ਹੈ ਤੇ ਇੱਕ ਚੀਜ਼ ਮੈਂ ਦੱਸਣੀ ਭੁੱਲ ਗਿਆ ਸਾਡੇ ਨਾਲ ਇੱਕ ਜਵਾਕ ਵੀ ਮੁੰਡਾ ਆਇਆ ਕਹਿੰਦਾ ਵੀਡੀਓ ਕਹਿੰਦਾ ਮੇਰੀ ਵੀ ਬਣੂਗੀ ਵੀ ਨਾਂ ਦੱਸ ਦੇ ਆਪਣਾ ਕੀ ਆ ਸਿਰਾ ਉੱਠ ਕੇ ਹੈ ਸਹਿਬਜੋਤ ਸਿੰਘ ਠੀਕ ਆ ਜੀ ਮੁੰਡਾ ਸਪੈਸ਼ਲ ਅੱਜ ਵੀਡੀਓ ਕਰਕੇ ਨਾ ਕਹਿੰਦਾ ਅੱਜ ਮੇਰੇ ਵਾਲ ਖੜੇ ਕਰਾ ਕੇ ਲਿਆਓ ਵਾਲ ਖੜੇ ਕਰਾ ਕੇ ਲਿਆਇਆ ਮੁੰਡਾ ਅੱਜ ਸਭ ਤੋਂ ਇਹ ਵਧੀਆ ਗੱਲ ਇਹ ਹੈ ਪੁਰਤਗਾਲ ਦੇ ਵਿੱਚ ਇੱਕ ਤਾਂ ਬ੍ਰਿਜ ਇਹ ਆ ਸਭ ਤੋਂ ਵੱਡਾ ਦੂਜਾ ਬ੍ਰਿਜ ਹੈਗਾ ਆ 25 ਅਪ੍ਰੈਲ ਜਿਹਦਾ ਇੱਥੇ ਨਾਂ ਹੈ 25 ਅਪ੍ਰੈਲ ਉਹਦਾ ਨਾਂ ਜਿਹੜਾ ਆ ਉਹਦਾ ਆਪਾਂ 25 ਅਪ੍ਰੈਲ ਉਹਦਾ ਹੈਗਾ ਦਾ ਬਿੰਤੀ ਸਿੰਘ ਕੋ ਅਪ੍ਰੈਲ ਆ ਓਕੇ ਤੇ ਉਹ ਬ੍ਰਿਜ ਸਾਹਮਣੇ ਉਹ ਦੇਖ ਰਹੇ ਆ ਉਹ ਜਿਹੜਾ ਕੋਈ ਟ੍ਰੈਫਿਕ ਨੀ ਰਾਤ ਵੀ ਲੰਘੇ ਸੀ ਰਾਤ ਵੀ ਦੇਖਣ ਨੂੰ ਬਹੁਤ ਸੋਹਣਾ ਲੱਗਦਾ ਸੀ ਰਾਤ ਵੀ ਬਹੁਤ ਸੋਹਣਾ ਲੱਗਦਾ ਸੀ ਦੇਖਣ ਨੂੰ ਪਾਣੀ ਦੇ ਕੰਢੇ ਤੇ ਆ ਸਾਰਾ ਇਸ ਤੋਂ ਬਾਅਦ ਦੁਨੀਆ ਖਤਮ ਸੀ ਜਿੱਦਾਂ ਧਰਤੀ ਖਤਮ ਹੋ ਗਈ ਆ ਓਕੇ ਉਹ ਤੋਂ ਅੱਗੇ ਸਮੁੰਦਰ ਹੀ ਸਮੁੰਦਰ ਆ ਠੀਕ ਹੈ ਸਭ ਤੋਂ ਵੱਡਾ ਜਿੱਥੇ ਧਰਤੀ ਦਾ ਐਂਡ ਆ ਉਹਦਾ ਨਾਂ ਰੱਖਿਆ ਨੀ ਸਾਗਰਸ ਤੇ ਸਾਗਰਸ ਇੰਨੀ ਸਾਗਰਸ ਇੱਕ ਬੀਅਰ ਵੀ ਬਣਾਈ ਉਹ ਅੱਛਾ ਜੀ ਉਹਦੇ ਨਾਂ ਦੀ ਠੀਕ ਹੈ ਧਰਤੀ ਖਤਮ ਆ ਉੱਥੇ ਜੇ ਬੰਦਾ ਜਾਂਦਾ ਉੱਥੇ ਸਰਟੀਫਿਕੇਟ ਵਗੈਰਾ ਸਾਰਾ ਕੁਛ ਬਣਾ ਕੇ ਦਿੰਦੇ ਕਿ ਹਾਂ ਤੁਸੀਂ ਦੇਖਣ ਆਏ ਆ ਇਹ ਜਗ੍ਹਾ ਨੂੰ ਅੱਛਾ ਇੱਥੇ ਪੁਰਤਗਾਲ ਦੇ ਵਿੱਚ ਹੀ ਪੁਰਤਗਾਲ ਦੇ ਵਿੱਚ ਹੈ ਧਰਤੀ ਦਾ ਐਂਡ ਪੁਰਤਗਾਲ ਦਾ ਓਕੇ ਚਲੋ ਇਹ ਵੀ ਬਹੁਤ ਵਧੀਆ ਜਾਣਕਾਰੀ ਹੈ ਜੀ ਤੇ ਤੁਸੀਂ ਦੇਖੋ ਆ ਚਾਰੇ ਪਾਸੇ ਵਿਊ ਤੇ ਆ ਬਾਹਰ ਵਾਲਾ ਵਿਊ ਵੀ ਦੇਖੋ ਤੇ ਆਹ ਦੇਖੋ ਜੀ ਇੱਧਰ ਸਮੁੰਦਰ ਹੀ ਸਮੁੰਦਰ ਜਿੱਥੇ ਤੱਕ ਨਿਗਾਹ ਜਾਂਦੀ ਹੈ ਚਾਰੇ ਪਾਸੇ ਪਾਣੀ ਹੀ ਪਾਣੀ ਪਹਾੜੀਆਂ ਦੇ ਵਿੱਚ ਫਸਿਆ ਜਿਹੜਾ ਇੱਕ ਖੂਬਸੂਰਤ ਦੇਸ਼ ਤੇ ਭਾਅ ਜੀ ਮੌਸਮ ਵੀ ਉੱਦਾਂ ਵਧੀਆ ਇੱਥੇ ਮੌਸਮ ਸਭ ਤੋਂ ਵਧੀਆ ਤੇ ਹੁਣ ਯੂਰਪ 'ਚ ਪੁਰਤਗਾਲ ਦਾ ਹੀ ਹੈ ਅੱਛਾ ਨਾ ਇੱਥੇ ਬੜੀ ਧੁੱਪ ਪੈਂਦੀ ਨਾ ਜ਼ਿਆਦਾ ਠੰਡ ਹੁੰਦੀ ਹੈ ਤੇ ਗਰਮੀਆਂ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ 40-41 ਦਾ ਟੈਂਪਰੇਚਰ ਜਾਂਦਾ ਓਕੇ ਤੇ ਠੰਡ ਦੇ ਵਿੱਚ 6-7 ਦਾ ਰਹਿੰਦਾ ਹੈ ਠੀਕ ਆ ਮਤਲਬ ਤਾਂ ਹੀਟਿੰਗ ਹੂਟਿੰਗ ਘਰਾਂ 'ਚ ਲਾਉਣ ਦੀ ਲੋੜ ਪੈਂਦੀ ਕਿ ਨਹੀਂ ਕੋਈ ਲੋੜ ਨਹੀਂ ਨਾ ਇੰਡੀਆ ਵਾਂਗੂ ਹੀ ਇੰਡੀਆ ਵਾਂਗੂ ਸੇਮ ਸਾਰਾ ਸਿਸਟਮ ਵੀ ਇੰਡੀਆ ਹੀ ਆ ਸੇਮ ਸਾਰਾ ਸਿਸਟਮ ਇੰਡੀਆ ਵਰਗਾ ਹੀ ਆ ਵਧੀਆ ਆ ਵੈਸੇ ਲਓ ਜੀ ਆਹ ਇੱਥੋਂ ਕਿ ਜਦੋਂ ਆਹ ਬ੍ਰਿਜ ਇੱਥੋਂ ਘੁੰਮਦਾ ਨਾ ਉਹ ਜਿਹੜਾ ਸਾਹਮਣੇ ਹੁਣ ਉੱਪਰ ਆ ਉਹ ਆਉਣਾ ਆਹ ਚੀਜ਼ ਦੇਖਣ ਵਾਲੀ ਆ ਰਾਤ ਨੂੰ ਭਾਈ ਰਾਤੀ ਵੀਡੀਓ ਬਣਾਉਣ ਤੋਂ ਆਪਾਂ ਰਹਿ ਗਏ ਅਤੇ ਆਹ ਦਿਨੇ ਤੁਸੀਂ ਦੇਖੋ ਦਿਨ ਯਾਰੇ ਅਤੇ ਆਹ ਦੇਖਿਓ ਇੱਥੋਂ ਜਦੋਂ ਬ੍ਰਿਜ ਘੁੰਮਦਾ ਆਪਾਂ ਉੱਧਰ ਨੂੰ ਜਾਣਾ ਨਾ ਉੱਪਰ ਹਾਂਜੀ ਹਾਂਜੀ ਉਹਦੇ ਉੱਪਰ ਜਾਣਾ ਹਾਂ ਉਹਦੇ ਉੱਪਰ ਜਾਣਾ
ਸ਼ਿਮਲੇ ਵਾਲੀ ਫੀਲਿੰਗ ਵਾਂਗੂ ਐਨ ਹੈ ਨਾ ਕਿ ਲਾਗੇ ਲਾਗੇ ਚੀਜ਼ਾਂ ਵਧੀਆ ਆ ਜੀ ਸੋਹਣਾ ਸੋਹਣਾ ਭਾਜੀ ਸਾਰਾ ਕੁਛ ਫ੍ਰੀ ਆ ਓਕੇ
ਤੇ ਜਦੋਂ ਇਹ ਹੁਣ ਮੋਹਰੇ ਮਗਰਮੱਛ ਕਹਿ ਲਓ ਵੱਡੇ ਬੈਠੇ ਆ ਸਹੀ ਆ ਤੇ ਹੁਣ ਲੋਕਾਂ ਨੇ ਆਲਿਆਂ ਨੇ ਆਪਣਾ ਆਪਣਾ ਬਿਜ਼ਨਸ ਬਣਾ ਲਿਆ ਕੋਈ 200 ਕੋਈ 400 ਨੂੰ ਹਰੇਕ ਦਾ ਜਿੱਦਾਂ ਦਾ ਹੱਥਾਂ ਦਾ ਵੱਢੀ ਜਾਂਦੇ ਇਹ ਸਹੀ ਆ ਸਹੀ ਆ ਤੇ ਜੇ ਤਾਂ ਕਿਸੇ ਕੰਮ ਕਰਦੇ ਕੋਈ ਮੁੜੇ ਜਿਹੜੇ ਪੁਰਤਗੇਸੀ ਆ ਨਾ ਇੱਥੇ ਪੁਰਤਗੇਸੀ ਫਾਰਮ ਉਹ ਕੋਈ ਨੀ ਪੈਸੇ ਲੈਂਦੇ ਅੱਛਾ ਉਹ ਫ੍ਰੀ ਕਰਵਾ ਕੇ ਦਿੰਦੇ ਮੈਂ ਖੁਦ ਜਦੋਂ ਆਇਆ ਮੈਨੂੰ ਏਅਰਪੋਰਟ ਤੋਂ ਲੈ ਕੇ ਗਏ ਆ ਪੁਰਤਗੇਸੀ ਤੇ ਆ ਕੇ ਉਹਨੇ ਸਾਰੇ ਮੇਰੇ ਪੇਪਰ ਕਰੇ ਰੂਮ ਚ ਬਣਾ ਕੇ ਦਿੱਤੇ ਮੈਨੂੰ ਕਿਤੇ ਜਾਣ ਦੀ ਲੋੜ ਨੀ ਪਈ ਅੱਛਾ ਤੇ ਜਿਹੜੇ ਹੁਣ ਆਪਣੇ ਲੋਕ ਕੀ ਆ ਉਹ ਮੇਨ ਮਕਸਦ ਹੈਗਾ ਪੈਸਾ ਜੀ ਕੁਛ ਸਾਡੀਆਂ ਕਾਮੀਆਂ ਆਉਂਦੀਆਂ ਉਹਦੇ ਵਿੱਚ ਅਸੀਂ ਕਿਉਂ ਕਹਿੰਦੇ ਆ ਕਿ ਪੈਸਾ ਜਿੰਨਾ ਮਰਜ਼ੀ ਲੱਗਦਾ ਲੱਗ ਜਾਵੇ ਕੰਮ ਕਰਾਉਣਾ ਸਹੀ ਆ ਸਹੀ ਆ ਹੁਣ ਆਪਾਂ ਵੀਜ਼ਾ ਹੀ ਲੈਂਦੇ ਇੰਡੀਆ ਤੋਂ ਆਪਾਂ ਜਾਂਟ ਨਾਲ ਇਹੀ ਗੱਲ ਕਰਦੇ ਆ ਕਹਿੰਦਾ ਇੰਨੇ ਪੈਸੇ ਲੱਗਣੇ ਆ ਅਸੀਂ ਉਹਨੂੰ ਵੀਜ਼ਾ ਚਾਹੀਦਾ ਉਹ ਮੈਂ ਹੀ ਤੁਹਾਡੇ ਸਾਹਮਣੇ ਮੈਂ ਹੀ ਉਦਾਹਰਨ ਵੀ ਮੈਂ ਉਹ ਵੀਜ਼ਾ 6-7 ਹਜ਼ਾਰ ਚ ਲਿਆ ਸੀ ਤੇ ਕੋਈ ਬਹੁਤ ਸਾਰੇ ਮੁੰਡੇ ਉਹ 17 ਲੱਖ ਚ ਉਹੀ ਵੀਜ਼ਾ ਲੈ ਕੇ ਆਏ ਹੋਏ ਆ ਹਨਾ ਤੇ ਜਿੱਦਾਂ ਜਿੱਦਾਂ ਜਿਹੜੇ ਹੱਥ ਆਈ ਜਾਂਦਾ ਮਤਲਬ ਉੱਡ ਜਾਂਦਾ ਤੇ ਚਲੋ ਇਹਦੇ ਪੇਪਰ ਲੋਕ ਹੋ ਜਾਂਦੇ ਨਾ ਭਾਜੀ ਉਹ ਤੋਂ ਬਾਅਦ ਵਿੱਚ ਮੇਲ ਆਉਂਦੀ ਆ ਆਪਾਂ ਨੂੰ ਸਾਲ 1.5 ਸਾਲ ਦੇ ਵਿੱਚ ਮੇਲ ਆ ਜਾਂਦੀ ਹੈ ਸਹੀ ਆ ਕਿ ਤੁਹਾਡੇ ਪੇਪਰ ਓਕੇ ਆ ਤੁਸੀਂ ਸਾਡੇ ਨਾਲ ਕਨੈਕਟ ਕਰੋ ਤਰੀਕ ਚੱਕੋ ਤੇ ਆ ਜਾਓ ਉਹਦੇ ਵਿੱਚ ਤੁਹਾਨੂੰ ਸਾਰਾ ਆ ਜਾਂਦਾ ਆ ਅੱਛਾ ਤੇ ਉਹਦੇ ਵਿੱਚ ਆਪਾਂ ਸਿਸਟਮ ਖੋਲ ਕੇ ਉਹਦੇ ਤਰੀਕਾ ਸ਼ੋ ਹੋ ਜਾਂਦੇ ਆ ਕਿਹੜੀ ਜਗ੍ਹਾ ਦੀ ਆਪਾਂ ਤਰੀਕ ਲੈਣੀ ਆ ਸਹੀ ਆ ਤੇ ਉੱਥੇ ਦੀ ਤਰੀਕ ਲੈ ਕੇ ਅਸੀਂ ਜਾ ਸਕਦੇ ਹਾਂ ਸਹੀ ਆ ਤੇ ਇਹਦੇ ਵਿੱਚ ਪੁਰਤਗਾਲ ਦੇ ਵਿੱਚ ਘੱਟੋ ਘੱਟ 30-35 ਸਿਫਾਂ ਆ ਤੇ 30-35 ਸਿਫਾਂ ਦੇ ਵਿੱਚ ਜਿੱਥੇ ਦੀ ਮਰਜ਼ੀ ਡੇਟ ਚੱਕ ਲਓ ਇਹ ਨਹੀਂ ਤੁਹਾਨੂੰ ਕਿ ਤੁਸੀਂ ਜਿੱਥੇ ਰਹਿੰਦੇ ਉੱਥੇ ਦੀ ਚੱਕਣ ਸਹੀ ਆ ਸਹੀ ਆ ਜਿੱਥੇ ਦੀ ਛੇਤੀ ਮਿਲਦੇ ਉਹ ਡੇਟ ਲੈ ਸਕਦੇ ਆ ਆਪਾਂ ਸਹੀ ਆ ਬੜੀ ਤੇ ਬਾਕੀ ਕਿਸਮਾਂ ਤਾਂ ਕਿਸੇ ਦੀ ਕਿਸੇ ਨੂੰ 10 ਮਹੀਨਿਆਂ 'ਚ ਵੀ ਪੇਪਰ ਮਿਲੇ ਮੈਨੂੰ ਖੁਦ 7 ਮਹੀਨਿਆਂ 'ਚ ਮਿਲੇ ਹੋਏ ਆ ਸਹੀ ਆ ਤੇ ਕੁਛ ਕੁ ਟਾਈਮ ਟਾਈਮ ਦੀ ਗੱਲ ਆ ਹੁਣ ਅੱਜ ਕੱਲ੍ਹ ਕੋਵਿਡ ਕਰਕੇ ਵੀ ਥੋੜ੍ਹਾ ਲੇਟ ਹੋਊਗਾ ਕੋਵਿਡ ਕਰਕੇ ਬਹੁਤ ਪੈਂਡਿੰਗ ਪੈ ਕੇ ਇਹਨਾਂ ਦਾ ਰੈਜੀਡੈਂਸੀ ਰੀਨਿਊ ਨੂੰ ਆਨਲਾਈਨ ਰੀਨਿਊ ਕੀਤੀ ਇਹਨਾਂ ਨੇ ਹੁਣ ਕੁਛ ਕੁ ਸਹੀ ਆ ਤੇ ਪ੍ਰੋਸੈਸ ਵੈਸੇ ਚੱਲੀ ਜਾਂਦਾ ਪਰ ਸਲੋ ਆ ਤੇ ਹੁਣ ਜਿਹੜਾ ਨੈਕਸਟ ਪਲੈਨਿੰਗ ਹੈ ਇਹਨਾਂ ਦੀ ਇਹ ਸੈਫਾ ਇੱਥੇ ਜਿਹੜੀ ਜਿਹੜਾ ਕਾਰਡ ਦਿੰਦੀ ਹੈ ਉਹਨੂੰ ਸੈਫ ਸਾਦੇ ਉਹ ਜੀ ਐੱਨ ਆਰ ਪੁਲਿਸ ਵਾਇਦੇ ਰਹੀ ਅੱਛਾ ਜੀ ਜੀ ਐੱਨ ਆਰ ਗੁਆਰ ਦਾ ਨੈਸ਼ਨਲ ਤੇ ਉਹ ਪੁਲਿਸ ਜਿਹੜੀ ਉਹਨੂੰ ਦੇਣ ਲੱਗਿਆ ਸਿਸਟਮ ਸਾਰਾ ਬਾਰਡਰ ਦੇ ਉੱਤੇ ਉਹ ਖੜਦੀ ਹੈ ਜੀ ਐੱਨ ਆਰ ਓਕੇ ਤੇ ਉਹਦੇ ਹੱਥ ਦੇਣ ਲੱਗਿਆ ਸਾਰੀ ਇਮੀਗ੍ਰੇਸ਼ਨ ਉਹ ਕਰੇਗੀ ਜੋ ਕਰਨ ਅੱਛਾ ਪਹਿਲਾਂ ਨਾਲ ਸੌਖਾ ਹੋ ਜੂ ਜਾਂ ਔਖਾ ਹੋ ਜੂ ਨਹੀਂ ਪਰ ਕੰਮ ਸੇਮ ਹੀ ਰਹਿਣਾ ਆ ਓਕੇ ਕਿ ਜਿੱਦਾਂ ਮੰਨ ਲਓ ਆਪਣੇ ਕੋਈ ਜ਼ਿਆਦਾ 2 ਨੰਬਰ ਹੀ ਬੰਦੇ ਕੋਈ ਐਂਟਰ ਹੁੰਦੇ ਸੀਗੇ ਉਹਨਾਂ ਲਈ ਔਖਾ ਆ ਜਿਹੜੇ ਲੀਗਲ ਆਉਂਦੇ ਆ ਆਪਾਂ ਉਹਨਾਂ ਨੂੰ ਕੋਈ ਚੱਕਰ ਨਹੀਂ ਗਾ ਪੁਰਤਗਾਲ ਦੇ ਵਿੱਚ ਜਦੋਂ ਐਂਟਰ ਹੋ ਗਿਆ ਨਾ ਭਾਜੀ ਤੁਹਾਡੇ ਕੋਲ ਚਾਹੇ ਵੀਜ਼ਾ ਹੈਗਾ ਜਾਂ ਨਹੀਂ ਹੈਗਾ ਇਸ ਚੀਜ਼ ਨੂੰ ਕੋਈ ਨਹੀਂ ਹੈ ਉਹ ਸਾਰੇ ਤੁਸੀਂ ਜਦੋਂ ਪੇਪਰ ਸਾਡੇ ਲੋਕ ਹੋ ਜਾਂਦੇ ਆ ਨਾ ਅਸੀਂ ਸਾਰੇ ਇੱਕ ਹੋ ਜਾਂਦੇ ਆ ਇਕੱਠੇ ਹੋਏ ਨੇ ਤੁਹਾਨੂੰ ਕੋਈ ਨੀ ਕੁਛ ਕਹਿ ਸਕਦਾ ਸਹੀ ਆ ਕਿ ਤੁਹਾਡੇ ਵੀਜ਼ਾ ਹੈ ਨੀ ਤੁਸੀਂ ਇੱਥੇ ਲੀਗਲ ਨਹੀਂ ਗਏ ਉਹ ਸਾਰਾ ਇੱਕ ਹੋ ਜਾਂਦਾ ਆ ਠੀਕ ਆ ਤੇ ਬਾਕੀ ਤਨਖਾਹ ਜਿਹੜੀ ਆ ਇੱਥੇ ਦੀ 705 ਕਨੈਕਟ ਵਾ ਓਕੇ ਤੇ ਉਹ ਅੱਗੇ ਹੁਣ ਹਰੇਕ ਸਾਲ 20,000 ਉਹ ਵੱਧਦਾ ਆ ਉਹ ਠੀਕ ਆ ਜੀ ਠੀਕ ਆ ਤੇ ਜਿਹੜਾ ਇੱਥੇ ਦਾ ਪ੍ਰਾਈਮ ਮਿਨਿਸਟਰ ਹੈ ਉਹ ਜ਼ਿਆਦਾ ਆਪਣੇ ਇੰਡੀਅਨ ਲੋਕਾਂ ਨੂੰ ਪਸੰਦ ਕਰਦਾ ਅੱਛਾ ਕਹਿੰਦਾ ਤੁਸੀਂ ਕੰਮ ਵਾਲੇ ਬਹੁਤ ਆ ਕਿਉਂਕਿ ਉਹਦੇ ਜਿਹੜੀ ਫੈਮਿਲੀ ਸੀ ਗੋਆ ਤੋਂ ਬਿਲੋਂਗ ਕਰਦਾ ਗੋਆ ਤੋਂ ਸਹੀ ਆ ਏਅਰਪੋਰਟ ਤੇ ਭਾਜੀ ਨੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ ਤੇ ਜੇ ਭਾਈ ਕਿਸੇ ਨੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ 10 ਵੀ ਦੇਈਓ ਆਪਾਂ ਭਾਈ ਦਾ ਤੁਹਾਨੂੰ ਨੰਬਰ ਵੀ ਦੇ ਦਾਂਗੇ ਕਮੈਂਟ ਦੇ ਵਿੱਚ ਤੇ ਭਾਜੀ ਬਹੁਤ ਬਹੁਤ ਮਿਹਰਬਾਨੀ ਥੈਂਕ ਯੂ ਤੁਹਾਡਾ ਵੀ ਚੰਗਾ ਬਾਈ ਕੀ ਨਾਂ ਸੀ ਤੇਰਾ ਸਾਹਿਬ ਸਾਹਿਬਜੋਤ ਸਿੰਘ ਚੰਗਾ ਫਿਰ ਠੀਕ ਹੈ ਓਕੇ ਬਾਏ